ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਸਾਂਝਾ ਟੀਵੀ। ਮੈਂ ਹਾਂ ਤੁਹਾਡੇ ਨਾਲ ਪ੍ਰਵਾਨੀ ਅਨੇਜਾ ਤੇ ਇਸ ਬੁਲੇਟਿਨ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਖਬਰਾਂ ਵੱਲ ਰੁਕ ਕਰਨ ਤੋਂ ਪਹਿਲਾਂ ਇੱਕ ਨਜ਼ਰ ਖਾਸ ਸੁਰਖੀਆਂ ਤੇ। ਪੀਐਮ ਜਸਟਿਨ ਟਰੂਡੋ ਨੇ ਅਮਰੀਕਾ ਖਿਲਾਫ ਜਵਾਬੀ ਕਾਰਵਾਈ ਦਾ ਕੀਤਾ ਐਲਾਨ, ਅਮਰੀਕਾ ਨੂੰ ਦਿੱਤੀਆਂ ਧਮਕੀਆਂ। ਕੈਨੇਡਾ, ਮੈਕਸੀਕੋ ਤੇ EU ਤੇ ਅਮਰੀਕਾ ਸਖਤ, ਸਟੀਲ ਤੇ ਐਲੂਮੀਨੀਅਮ ਤੇ ਦਿੱਤੀ ਜਾਣ ਵਾਲੀ ਛੂਟ ਨੂੰ ਕੀਤਾ ਖਤਮ। ट्रंप ने भारतीय अमरीकी टिप्पणी कांड नूं कीता माफी देण दे ट्रंप दे फैसले दी हो रही है आलोचना। अमरीकी विदेश मंत्री माइक पोंपियो दा बयान, कहा किम जोंग नाल गलबात रही सकारात्मक। ਹੁਣ ਰੁਕ ਕਰਦਾ ਮੁੱਖ ਖਬਰਾਂ ਵੱਲ ਤੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਕੈਨੇਡੀਅਨ ਐਲੂਮੀਨੀਅਮ ਤੇ ਸਟੀਲ ਉੱਤੇ ਟੈਰਿਫ ਲਾਏ ਜਾਣ ਦੇ ਕੀਤੇ ਐਲਾਨ ਨੂੰ ਦਰਦਨਾਕੀ ਤੇ ਅਸਵੀਕਾਰਯੋਗ ਦੱਸ ਕੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਜਵਾਬੀ ਕਾਰਵਾਈ ਕਰਨ ਦਾ ਐਲਾਨ ਕੀਤਾ ਗਿਆ। ਵਿਦੇਸ਼ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ ਜਵਾਬੀ ਕਾਰਵਾਈ ਕਰਨ ਦੀ ਓਟਾਵਾ ਦੀ ਯੋਜਨਾ ਦਾ ਖੁਲਾਸਾ ਕਰਦਿਆਂ ਆਖਿਆ ਕਿ ਇਹ ਮਾਪਦੰਡ 1 ਜੁਲਾਈ ਤੋਂ ਲਾਗੂ ਕੀਤੇ ਜਾਣਗੇ। ਉਨ੍ਹਾਂ ਆਖਿਆ ਕਿ ਉਹ ਉਦੋਂ ਤੱਕ ਜਾਰੀ ਰਹਿਣਗੇ ਜਦੋਂ ਤੱਕ ਅਮਰੀਕਾ ਆਪਣੇ ਇਸ ਫੈਸਲੇ ਤੋਂ ਪਿੱਛੇ ਨਹੀਂ ਹਟ ਜਾਂਦਾ। ਪ੍ਰੈਸ ਕਾਨਫਰੰਸ ਦੌਰਾਨ ਪੀਐਮ ਟਰੂਡੋ ਨੇ ਇਸ ਪਲ ਨੂੰ ਕੈਨੇਡਾ ਤੇ ਅਮਰੀਕਾ ਦੇ ਸੰਬੰਧਾਂ ਵਿੱਚ ਆਉਣ ਵਾਲਾ ਟਰਨਿੰਗ ਪੁਆਇੰਟ ਦੱਸਿਆ। ਕੈਨੇਡਾ ਵੱਲੋਂ ਸਟੀਲ, ਐਲੂਮੀਨੀਅਮ ਤੇ ਅਮਰੀਕਾ ਤੋਂ ਆਉਣ ਵਾਲੀਆਂ ਹੋਰਨਾਂ ਵਸਤਾਂ ਉੱਤੇ $16.6 ਬਿਲੀਅਨ ਦੇ ਟੈਰਿਫ ਲਾਏ ਜਾਣ ਦਾ ਮਨ ਬਣਾਇਆ ਗਿਆ ਹੈ। ਫਰੀਲੈਂਡ ਨੇ ਆਖਿਆ ਕਿ ਕੈਨੇਡੀਅਨ ਐਕਸਪੋਰਟ ਉੱਤੇ ਟਰੰਪ ਦੇ ਇਸ ਕਦਮ ਨਾਲ ਪੈਣ ਵਾਲੇ ਅਸਰ ਨੂੰ ਹੀ ਉਹਨਾਂ ਦਾ ਫੈਸਲਾ ਦਰਸਾਉਂਦਾ ਹੈ। ਫਰੀਲੈਂਡ ਨੇ ਇਹ ਵੀ ਆਖਿਆ ਕਿ ਜੰਗ ਤੋਂ ਬਾਅਦ ਵਾਲੇ ਯੁੱਗ ਵਿੱਚ ਕੈਨੇਡਾ ਵੱਲੋਂ ਚੁੱਕਿਆ ਜਾਣ ਵਾਲਾ ਸਖਤ ਟ੍ਰੇਡ ਕਦਮ ਹੈ। ਅਮਰੀਕਾ ਦੇ ਬਹੁਤ ਹੀ ਮਾੜੇ ਫੈਸਲੇ ਦਾ ਕੈਨੇਡੀਅਨ ਜਵਾਬ ਹੈ। ਅਮਰੀਕਾ ਤੋਂ ਆਉਣ ਵਾਲੀ ਕੌਫੀ, ਤਿਆਰ ਮੀਲਸ, ਪੀਜ਼ਾ, ਚਾਕਲੇਟ, ਟਾਇਲੇਟਰੀਜ਼, ਬੀਅਰ ਕੈਨਸ, ਵਿਸਕੀਜ਼, ਘਰਾਂ ਵਿੱਚ ਵਰਤਿਆ ਜਾਣ ਵਾਲਾ ਸਮਾਨ ਤੇ ਮੋਟਰ ਬੋਟ ਆਦਿ ਵੀ ਉਹ ਚੀਜ਼ਾਂ ਹਨ ਜਿਨ੍ਹਾਂ ਉੱਤੇ ਕੈਨੇਡਾ ਟੈਰਿਫ ਵਸੂਲੇਗਾ। ਕੈਨੇਡਾ ਵੱਲੋਂ ਉਹਨਾਂ ਵਸਤਾਂ ਦੀ ਚੋਣ ਕੀਤੀ ਗਈ ਹੈ ਜਿਨ੍ਹਾਂ ਨੂੰ ਲੋਕਲ ਚੀਜ਼ਾਂ ਨਾਲ ਜਾਂ ਹੋਰਨਾਂ ਕੌਮਾਂਤਰੀ ਵਸਤਾਂ ਨਾਲ ਬਦਲ ਸਕਦਾ ਹੈ। ਇਸ ਲਈ ਕੈਨੇਡੀਅਨਾਂ ਨੂੰ ਇਹਨਾਂ ਵਸਤਾਂ ਦੀ ਪੈਣ ਵਾਲੀ ਲਾਗਤ ਦਾ ਵੀ ਧਿਆਨ ਰੱਖਿਆ ਗਿਆ ਹੈ। ਟਰੂਡੋ ਨੇ ਆਖਿਆ ਕਿ ਇਸ ਨਾਲ ਕੈਨੇਡਾ ਤੇ ਅਮਰੀਕਾ ਦੀ ਸਰਹੱਦ ਤੋਂ ਆਰ-ਪਾਰ ਇਹ ਟੈਰਿਫ ਵਰਕਰਸ ਤੇ ਸਪਲਾਈ ਚੇਨਸ ਨੂੰ ਨੁਕਸਾਨ ਪਹੁੰਚਾਣਗੇ। ਪੀਐਮ ਟਰੂਡੋ ਨੇ ਆਖਿਆ ਕਿ ਅਮਰੀਕੀ ਸਾਡੇ ਭਾਈਵਾਲ ਤੇ ਸਾਡੇ ਦੋਸਤ ਰਹਿਣਗੇ। ਇਹ ਸਭ ਅਮਰੀਕੀ ਲੋਕਾਂ ਲਈ ਨਹੀਂ ਹੈ। ਸਾਨੂੰ ਪਤਾ ਹੈ ਕਿ ਕਿਤੇ ਨਾ ਕਿਤੇ ਉਹਨਾਂ ਦੀ ਕਮਾਨ ਸੈਂਸ ਕੰਮ ਕਰ ਰਹੀ ਹੈ, ਪਰ ਅਮਰੀਕੀ ਪ੍ਰਸ਼ਾਸਨ ਦੀ ਅੱਜ ਵਾਲੀ ਹਰਕਤ ਤੋਂ ਅਜਿਹਾ ਨਜ਼ਰ ਆ ਰਿਹਾ ਹੈ ਕਿ ਫਰੀਲੈਂਡ ਨੇ ਆਖਿਆ ਕਿ ਇਸ ਘੜੀ ਤੋਂ ਬਚਣ ਲਈ ਕੈਨੇਡਾ ਨੇ ਬਹੁਤ ਕੋਸ਼ਿਸ਼ ਕੀਤੀ। ਉਹਨਾਂ ਆਖਿਆ ਕਿ ਟ੍ਰੇਡ ਵਾਰਸ ਨਾਲ ਕੁਝ ਹਾਸਲ ਨਹੀਂ ਹੁੰਦਾ। Today, we find ourselves the target of punitive tariffs on Canadian aluminum and steel under pretext of a 232 national security provision. Let me be clear. These tariffs are totally unacceptable. For 150 years, Canada has been the United States' most steadfast ally. Soyons clairs, ces tarifs Let us be clear. These tariffs are unacceptable. Over the past 150 years, Canada has been the United States' most steadfast partner. Canadians and Americans fought alongside each other during both World Wars and in Korea. The beaches of Normandy, from the beaches of Normandy to the mountains of Afghanistan, we fought together and we mourned the loss of our fallen comrades together. We've always we're partners within NORAD, NATO, and everywhere across the world. We defended the United States after September 11th, just as the Americans defended us in the past. And we still fight together against Daesh in northern Iraq. Alongside Americans in 2 world wars and in Korea. From the beaches of Normandy to the mountains of Afghanistan, we have fought and died together. Canadian personnel are serving alongside Americans at this very moment. We are partners in NORAD, NATO, and around the world. As the Prime Minister has said, these tariffs are totally unacceptable. En réponse à ces mesures, le Canada... In response to these measures, Canada plans to impose surtaxes or other similar measures in order to limit trade on steel imports, aluminum imports, and other products from the U.S.
in the amount up to $6.6 billion. That amount represents the total Canadian exports in 2017 of steel and aluminum to the U.S. Those exports that are now being targeted by the American tariffs. Today we are publishing 2 lists of products that are subject to these measures. On the first list, products will be subjected to a 25% surtax, whereas a similar measure to limit trade. The products on the second list will be subject to a 10% surtax. ਤੇ ਅਮਰੀਕਾ ਨੇ ਯੂਰਪੀ ਸੰਘ, ਕੈਨੇਡਾ ਤੇ ਮੈਕਸੀਕੋ ਤੋਂ ਦਰਾਮਦ ਸਟੀਲ ਤੇ ਐਲੂਮੀਨੀਅਮ ਤੇ ਦਿੱਤੀ ਜਾਣ ਵਾਲੀ ਛੂਟ ਨੂੰ ਖਤਮ ਕਰਨ ਦਾ ਐਲਾਨ ਕੀਤਾ ਹੈ। ਅਮਰੀਕਾ ਦੇ ਵਣਜ ਮੰਤਰੀ ਵਿਲਬਰ ਰੌਸ ਨੇ 1 ਜੂਨ ਤੋਂ ਇਸ ਛੂਟ ਨੂੰ ਖਤਮ ਕਰਨ ਦਾ ਐਲਾਨ ਕੀਤਾ ਹੈ। ਯੂਰਪੀ ਸੰਘ, ਕੈਨੇਡਾ ਤੇ ਮੈਕਸੀਕੋ ਨੇ ਇਸ ਤੇ ਜਵਾਬੀ ਕਾਰਵਾਈ ਦੀ ਚੇਤਾਵਨੀ ਦਿੱਤੀ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਟ੍ਰੇਡ ਵਾਰ ਵਿੱਚ ਇੱਕ ਹੋਰ ਮੋਰਚਾ ਖੋਲ੍ਹ ਦਿੱਤਾ ਹੈ। ਟਰੰਪ ਨੇ ਸਟੀਲ ਅਤੇ ਐਲੂਮੀਨੀਅਮ ਉੱਤੇ ਇੰਪੋਰਟ ਡਿਊਟੀ ਵਿੱਚ ਵਾਧੇ ਦਾ ਐਲਾਨ ਕੀਤਾ ਹੈ। ਮਤਲਬ ਇਹ ਹੈ ਕਿ ਅਮਰੀਕੀ ਕੰਪਨੀਆਂ ਹੁਣ ਵਿਦੇਸ਼ਾਂ ਦੇ ਸਸਤੇ ਸਟੀਲ ਦਾ ਫਾਇਦਾ ਨਹੀਂ ਚੁੱਕ ਸਕਣਗੀਆਂ। ਟਰੰਪ ਨੇ ਸਟੀਲ ਉੱਤੇ 25% ਅਤੇ ਐਲੂਮੀਨੀਅਮ ਉੱਤੇ 10% ਦੀ ਇੰਪੋਰਟ ਡਿਊਟੀ ਲਗਾਈ ਹੈ। ਅਮਰੀਕਾ ਦੇ ਇਸ ਫੈਸਲੇ ਦਾ ਯੂਰਪੀ ਯੂਨੀਅਨ, ਮੈਕਸੀਕੋ ਅਤੇ ਕੈਨੇਡਾ ਵੱਲੋਂ ਤਿੱਖਾ ਵਿਰੋਧ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਦੋਹਾਂ ਆਰਥਿਕ ਸ਼ਕਤੀਆਂ ਅਮਰੀਕਾ ਤੇ ਚੀਨ ਦੇ ਸੰਬੰਧ ਹੋਰ ਖਰਾਬ ਹੋ ਸਕਦੇ ਹਨ। ਇਸ ਟੈਰਿਫ ਦੀਆਂ ਦਰਾਂ ਸ਼ੁੱਕਰਵਾਰ ਤੋਂ ਲਾਗੂ ਹੋ ਜਾਣਗੀਆਂ। ਭਾਰਤ ਅਮਰੀਕਾ ਨੂੰ ਸਟੀਲ ਤਾਂ ਘੱਟ ਵੱਧ ਹੀ ਭੇਜਦਾ ਹੈ, ਪਰ ਇਸ ਨਾਲ ਭਾਰਤ ਦੀ ਐਲੂਮੀਨੀਅਮ ਸਨਅਤ ਪ੍ਰਭਾਵਿਤ ਹੋਵੇਗੀ। I think your auto workers and your auto companies in this country are going to be very happy with what's going to happen. You'll be seeing very soon what I'm talking about. NAFTA is very difficult. Mexico has been very difficult to deal with. Canada has been very difficult to deal with. They have been taking advantage of the United States for a long time. I am not happy with their requests, but I will tell you, in the end, we win. We will win, and we'll win big. We'll get along with Mexico, we'll get along with Canada, but I will tell you, they have been very difficult to deal with. They're very spoiled because nobody's done this, but I will tell you that what they asked for is not fair. Our auto workers going to be extremely happy. ਭਾਰਤੀ ਸਟੀਲ ਕੰਪਨੀ ਟਾਟਾ ਦੀ ਬਰਤਾਨਵੀ ਇਕਾਈ ਨੇ ਅਮਰੀਕਾ ਵੱਲੋਂ ਯੂਰਪੀ ਸਟੀਲ ਤੇ ਲਾਈ ਜਾ ਰਹੀ 25% ਚੁੰਗੀ ਦੇ ਜਵਾਬ ਵਿੱਚ ਯੂਰਪੀਅਨ ਯੂਨੀਅਨ ਨੂੰ ਫੌਰੀ ਅਤੇ ਸਖਤ ਕਦਮ ਚੁੱਕਣ ਲਈ ਬੇਨਤੀ ਕੀਤੀ ਹੈ। ਟਾਟਾ ਸਟੀਲ ਦਾ ਯੂਕੇ ਪੋਰਟ ਟੈਲਬੋਟ ਵਿੱਚ ਇੱਕ ਸਟੀਲ ਉਤਪਾਦਨ ਪਲਾਂਟ ਇਸ ਟੈਰਿਫ ਨਾਲ ਪ੍ਰਭਾਵਿਤ ਹੋਵੇਗਾ। ਯੂਰਪ ਵਿੱਚ ਟਾਟਾ ਸਟੀਲ ਦੇ ਚੀਫ ਕਮਰਸ਼ੀਅਲ ਅਫਸਰ ਹੈਨਰਿਕ ਐਡਮ ਨੇ ਕਿਹਾ ਕਿ ਅਸੀਂ ਉਤਪਾਦਾਂ ਨੂੰ ਸੰਭਾਵੀ ਤੌਰ ਤੇ ਬਾਹਰ ਰੱਖੇ ਜਾਣ ਦੇ ਮਸਲੇ ਤੇ ਆਪਣੇ ਗਾਹਕਾਂ ਨਾਲ ਮਿਲ ਕੇ ਕੰਮ ਕਰਦੇ ਰਹੇ ਹਾਂ ਅਤੇ ਕਰਦੇ ਰਹਾਂਗੇ, ਕਿਉਂਕਿ ਜਿਹੜੇ ਉਤਪਾਦ ਟਾਟਾ ਸਟੀਲ ਅਮਰੀਕਾ ਨੂੰ ਭੇਜਦਾ ਹੈ ਉਹ ਅਮਰੀਕੀ ਸਟੀਲ ਕੰਪਨੀਆਂ ਵੱਲੋਂ ਨਹੀਂ ਬਣਾਏ ਜਾ ਸਕਦੇ, ਜਿਵੇਂ ਕਿ ਵੱਡੇ ਪੰਨੇ ਦੀ ਸ਼ੀਟ ਅਤੇ ਬੈਟਰੀਆਂ ਵਿੱਚ ਵਰਤੀ ਜਾਣ ਵਾਲੀ ਸਮੱਗਰੀ ਅਤੇ ਕੁਝ ਕਿਸਮ ਦੀ ਪੈਕੇਜਿੰਗ ਸਟੀਲ। ਟਾਟਾ ਸਟੀਲ ਦਾ ਯੂਕੇ ਦੇ ਪੋਰਟ ਟੈਲਬੋਟ ਵਿੱਚ ਇੱਕ ਸਟੀਲ ਉਤਪਾਦਨ ਪਲਾਂਟ ਹੈ, ਜੋ ਕਿ ਉੱਥੇ ਦਾ ਸਭ ਤੋਂ ਵੱਡਾ ਸਟੀਲ ਪਲਾਂਟ ਹੈ। ਯੂਰਪ ਤੋਂ ਅਮਰੀਕਾ ਜਾਣ ਵਾਲੇ ਸਟੀਲ ਦਾ 10% ਸਟੀਲ ਇੱਥੇ ਹੀ ਬਣਿਆ ਜਾਂਦਾ ਹੈ। ਬਰਤਾਨੀਆ ਵਿੱਚ ਟਾਟਾ ਦੇ 7,000 ਮੁਲਾਜ਼ਮ ਹਨ। ਬਰਤਾਨੀਆ ਦੀ ਸਟੀਲ ਉਤਪਾਦਕਾਂ ਦੀ ਸੰਸਥਾ ਦਾ ਕਹਿਣਾ ਹੈ ਕਿ ਅਮਰੀਕਾ ਦੇ ਇਸ ਕਦਮ ਨਾਲ ਬਰਾਮਦ ਵਿੱਚ ਕਮੀ ਆਵੇਗੀ ਅਤੇ ਨੌਕਰੀਆਂ ਖੁੱਸ ਸਕਦੀਆਂ ਹਨ। ਕੈਨੇਡਾ ਦੇ ਯੂਰਪੀਅਨ ਯੂਨੀਅਨ ਸਭ ਤੋਂ ਵੱਧ ਸਟੀਲ ਅਤੇ ਐਲੂਮੀਨੀਅਮ ਅਮਰੀਕਾ ਨੂੰ ਭੇਜਦੇ ਹਨ। ਅਮਰੀਕਾ ਨੇ ਵੀ ਆਪਣੇ ਕਦਮ ਨੂੰ ਸਹੀ ਠਹਿਰਾਉਣ ਲਈ ਤਰਕ ਦਿੱਤੇ ਹਨ। ਅਮਰੀਕਾ ਦਾ ਕਹਿਣਾ ਹੈ ਕਿ ਅਮਰੀਕੀ ਸਟੀਲ ਅਤੇ ਐਲੂਮੀਨੀਅਮ ਉਤਪਾਦਕ ਕੌਮੀ ਸੁਰੱਖਿਆ ਲਈ ਅਹਿਮ ਹਨ ਅਤੇ ਵਿਦੇਸ਼ ਤੋਂ ਮਿਲਣ ਵਾਲੀ ਸਟੀਲ ਸਪਲਾਈ ਤੋਂ ਅਮਰੀਕਾ ਨੂੰ ਖਤਰਾ ਹੈ। ਯੂਰਪੀ ਯੂਨੀਅਨ, ਕੈਨੇਡਾ ਅਤੇ ਮੈਕਸੀਕੋ ਨੇ ਕਿਹਾ ਹੈ ਕਿ ਸਟੀਲ ਅਤੇ ਐਲੂਮੀਨੀਅਮ ਦੀ ਦਰਾਮਦ ਉੱਤੇ ਪਾਬੰਦੀਆਂ ਲਾਉਣ ਦੇ ਅਮਰੀਕੀ ਫੈਸਲੇ ਦੀ ਮੁਖਾਲਫਤ ਕਰਦੇ ਹਾਂ। ਉਹਨਾਂ ਦਾ ਕਹਿਣਾ ਹੈ ਕਿ ਉਹ ਇਸ ਦੀ ਪ੍ਰਤੀਕਿਰਿਆ ਵਜੋਂ ਅਮਰੀਕੀ ਸਮਾਨ ਉੱਤੇ ਚੁੰਗੀ ਲਾਉਣਗੇ, ਯਾਨੀ ਕਿ ਡਿਊਟੀ ਲਾਉਣਗੇ। ਫਰਾਂਸੀਸੀ ਪ੍ਰਧਾਨ ਮੰਤਰੀ ਐਮੈਨੂਅਲ ਮੈਕਰੋਨ ਨੇ ਰਾਸ਼ਟਰਪਤੀ ਡੋਨਾਲਡ ਟਰੰਪ ਨੂੰ ਫੋਨ ਕਰਕੇ ਕਿਹਾ ਕਿ ਪਾਬੰਦੀਆਂ ਲਾਉਣ ਦਾ ਅਮਰੀਕੀ ਕਦਮ ਗੈਰ ਕਾਨੂੰਨੀ ਸੀ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਿਹਾ ਹੈ ਕਿ ਕੈਨੇਡਾ ਕਿਸੇ ਤਰ੍ਹਾਂ ਅਮਰੀਕਾ ਦੀ ਕੌਮੀ ਸੁਰੱਖਿਆ ਲਈ ਖਤਰਾ ਹੋ ਸਕਦਾ ਹੈ। ਇਹ ਗੱਲ ਸਗੋਂ ਨਹੀਂ ਉਤਰਦੀ।
ਕੈਨੇਡਾ ਨੇ ਕਿਹਾ ਹੈ ਕਿ ਉਹ ਵੀ ਅਮਰੀਕਾ ਤੋਂ ਹੋਣ ਵਾਲੀ 13,000 ਕਰੋੜ ਡਾਲਰ ਦੀ ਦਰਾਮਦ ਤੇ 1 ਜੁਲਾਈ ਤੋਂ 25% ਇੰਪੋਰਟ ਡਿਊਟੀ ਲਾਵੇਗਾ। ਇਨ੍ਹਾਂ ਵਸਤੂਆਂ ਵਿੱਚ ਅਮਰੀਕੀ ਸਟੀਲ ਦੇ ਨਾਲ-ਨਾਲ ਵਿਸਕੀ, ਕੌਫੀ ਅਤੇ ਹੋਰ ਵਸਤਾਂ ਸ਼ਾਮਲ ਹਨ। ਕੈਨੇਡਾ, ਮੈਕਸੀਕੋ ਅਤੇ ਯੂਰਪੀ ਯੂਨੀਅਨ ਅਮਰੀਕਾ ਨੂੰ ਸਪਲਾਈ ਹੋਣ ਵਾਲੇ ਸਟੀਲ ਦੇ ਵੱਡੇ ਹਿੱਸੇਦਾਰ ਹਨ। I called the opposition leaders to inform them of our response. Comme nous l'avons toujours dit, as we have always said, we will always protect the interests of Canadian workers and Canada's interests. Minister Freeland is here to outline our retaliatory measures. This morning, I called the leaders of the opposition to let them know what our response would be. In closing, I want to be very clear on one point. Americans remain our partners, our allies, and our friends. The American people is not the target of today's announcement. We hope that eventually common sense will triumph. Unfortunately, the actions taken today by the American government do not seem to be headed in that direction. I want to be very clear about one thing. Americans remain our partners, our allies, and our friends. This is not about the American people. We have to believe that at some point, common sense will prevail. But we see no sign of that in this action today by the U.S. administration. I think that we've all had just about enough of Donald Trump. This is a president who rules by tweet. He's a man, he doesn't seem to get that his bluster and his bullying are costing people real jobs in his own country, in Canada, and in Ontario. Yesterday I was in Hamilton at Stelco, and I just have to say that our steelworkers deserve better. There's no talking to Donald Trump because he's not listening unless it's about him, and that is the problem that we're confronting. I spoke with the Prime Minister yesterday to express Ontario's support. This is not the action of an ally or of an economic partner, which in fact the United States should be and has been for so long. But this action is not the action of an ally or an economic partner. So the reality is that our federal government has moved heaven and earth. They've cajoled Trump, they have soothed his ego, they've played to his apparently inexhaustible vanity, and they've tried to find allies in Congress. I applaud their efforts, and I have added to those efforts. I have traveled to the United States multiple times. I have had governors come here. I have met in all with 37 governors. I have met with congresspeople. I've met with senators to make the case about how connected we are and how mutually beneficial our relationship has been. But I really believe that now the time for talk is done. Donald Trump is a bully, and the only way to deal with a bully is to stand up and push back, and we have to do that. That is exactly what we need to do as a country at this moment. So Ontario is urging a swift and a sharp response. We need to hit back at what Donald Trump has done. ਬਰਤਾਨੀਆ ਨੇ ਕਿਹਾ ਕਿ ਅਮਰੀਕਾ ਦੇ ਇਸ ਫੈਸਲੇ ਨਾਲ ਬਰਤਾਨਵੀ ਸਟੀਲ ਸਨਅਤ ਤੇ ਤਾਂ ਅਸਰ ਪਵੇਗਾ, ਪਰ ਅਮਰੀਕੀ ਅਰਥਾਚਾਰ ਇਸ ਤੋਂ ਬਚਿਆ ਨਹੀਂ ਰਹੇਗਾ। ਖਬਰ ਮੁਤਾਬਕ ਸਟੀਲ ਅਤੇ ਐਲੂਮੀਨੀਅਮ ਉੱਤੇ ਇੰਪੋਰਟ ਡਿਊਟੀ ਲਗਾਉਣ ਨਾਲ ਭਾਰਤੀ ਕੰਪਨੀਆਂ ਨੂੰ ਘਾਟਾ ਤਾਂ ਹੋਵੇਗਾ, ਪਰ ਚੀਨ ਅਤੇ ਬ੍ਰਾਜ਼ੀਲ ਵਰਗੇ ਮੁਲਕਾਂ ਨਾਲੋਂ ਘੱਟ। ਅਮਰੀਕਾ ਨੂੰ ਐਲੂਮੀਨੀਅਮ ਅਤੇ ਸਟੀਲ ਦੇ ਕੁੱਲ ਦਰਾਮਦ ਵਿੱਚ ਭਾਰਤ ਦੀ ਹਿੱਸੇਦਾਰੀ ਤਕਰੀਬਨ 3% ਹੈ। ਉਧਰ ਯੂਨਾਈਟਿਡ ਸਟੇਟਸ ਨੇ ਵੀਰਵਾਰ ਨੂੰ ਕਿਹਾ ਕਿ ਉਹ ਕੈਨੇਡਾ, ਮੈਕਸੀਕੋ ਅਤੇ ਯੂਰਪੀ ਯੂਨੀਅਨ ਤੋਂ ਐਲੂਮੀਨੀਅਮ ਤੇ ਸਟੀਲ ਦੀ ਦਰਾਮਦ ਤੇ ਟੈਰਿਫ ਅੱਗੇ ਵਧ ਰਿਹਾ ਹੈ, ਜਿਸ ਨਾਲ 2 ਮਹੀਨਿਆਂ ਦੀ ਛੂਟ ਖਤਮ ਹੋ ਗਈ ਹੈ ਅਤੇ ਅਮਰੀਕਾ ਦੇ ਕੁਝ ਪ੍ਰਮੁੱਖ ਸਹਿਯੋਗੀਆਂ ਨਾਲ ਵਪਾਰ ਜੰਗ ਲਈ ਸੰਭਾਵਤ ਤੌਰ ਤੇ ਸਥਾਪਿਤ ਹੋ ਰਹੀ ਹੈ। We weren't able to reach any kind of accommodation with Europe, Canada, or Mexico, but that's okay. We needed to do what we needed to do for national security purposes. And there are allies yesterday, there are allies tomorrow, there are allies today. But this president needs to do what we have to do to defend this country
and to make American steel and American aluminum with American hands. ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਸਟੀਲ ਅਤੇ ਐਲੂਮੀਨੀਅਮ ਤੇ ਹੋ ਰਹੀ ਦੇਸ਼ਾਂ ਦੇ ਵਿੱਚ ਸਿਆਸਤ ਕੀ ਰੁਖ ਅਖਤਿਆਰ ਕਰਦੀ ਹੈ। ਬਿਊਰੋ ਰਿਪੋਰਟ ਸਾਂਝਾ ਟੀਵੀ। ਇਸ ਦੇ ਨਾਲ ਹੀ ਬੁਲੇਟਿਨ 'ਚ ਵੇਲਾ ਹੋ ਚਲਾ ਇੱਕ ਛੋਟੀ ਜਿਹੀ ਬ੍ਰੇਕ ਲੈਣ ਦਾ। ਬ੍ਰੇਕ ਤੋਂ ਬਾਅਦ ਛੇਤੀ ਲੌਟਦੇ ਹਾਂ, ਤੁਸੀਂ ਬਣੇ ਰਹੋ ਸਾਡੇ ਨਾਲ।